ਇੱਕ ਸੋਲਿਡ ਐਵੀਡੈਂਸ ਬਣ ਗਿਆ ਹੁਣ ਇਸ ਗੱਲ ਦਾ। ਬਿਲਕੁਲ। ਜਦੋਂ ਹੁਣ ਸਾਡਾ ਨੁਕਸਾਨ ਹੋਇਆ ਹੁਣ ਤਾਂ ਕਿਸੇ ਨੇ ਵਾਹ ਨਹੀਂ ਫੜੀ, ਜਦੋਂ ਸਾਡੇ ਕੋਲੇ ਕੋਈ ਪਾਣੀ ਹੁੰਦਾ ਉਦੋਂ ਮੰਗਣ ਵਾਸਤੇ ਸਾਰੇ ਤੁਰ ਪੈਂਦੇ ਆ। ਮੈਂ ਤਾਂ ਇਹ ਕਹਿ ਰਿਹਾ ਕਿ ਸੁਪਰੀਮ ਕੋਰਟ ਇਜ਼ ਦ ਸੀਜ਼ਡ ਆਫ ਦਾ ਪ੍ਰੋਬਲਮ। ਜਿਹਦੇ ਕੋਲ ਇਸ ਵੇਲੇ ਦਾ ਕੇਸ ਪਿਆ, ਪਾਣੀ ਹੋਰ ਮੰਗਦੇ ਨੇ, ਤੇ ਉਹਨਾਂ ਨੂੰ ਕਹੋ ਜੀ ਹੁਣ ਦੱਸੋ ਤੁਸੀਂ ਸਾਨੂੰ ਵੀ ਆ ਜਿਹੜਾ ਸਾਡਾ ਲੱਖ ਕਰੋੜ ਦਾ ਨੁਕਸਾਨ ਹੋਇਆ, ਸਾਡਾ ਪੰਜਾਬ ਹੀ ਡੁੱਬ ਗਿਆ, ਸਾਨੂੰ ਜ਼ਿੰਮੇਵਾਰੀ ਕੌਣ ਹੈ? ਸੁਪਰੀਮ ਕੋਰਟ 'ਚ ਕੇਸ ਪਾਓ, ਕੰਪਨਸੇਸ਼ਨ ਮੰਗੋ ਰਾਜਸਥਾਨ ਤੋਂ, ਹਰਿਆਣੇ ਤੋਂ, ਹਿਮਾਚਲ ਦਾ ਤਾਂ ਆਪਦਾ ਹੀ ਬਹੁਤ ਨੁਕਸਾਨ ਹੋ ਗਿਆ, ਦਿੱਲੀ ਤੋਂ ਕੰਪਨਸੇਸ਼ਨ ਮੰਗੋ, ਦਿੱਲੀ ਵੀ ਪਾਣੀ ਜਾਂਦਾ, ਜਾਂ ਇਹਨਾਂ ਦਾ ਪਾਣੀ ਬੰਦ ਕਰੋ ਕਿ ਰਾਇਲਟੀ ਤੋਂ ਬਿਨਾਂ ਪਾਣੀ ਦੇਣਾ ਹੀ ਨਹੀਂ। ਢਾਹ ਦਿਓ ਰਾਜਸਥਾਨ ਦੀਆਂ ਨਹਿਰਾਂ ਨੂੰ, ਜਾਂ ਢਾਹ ਕੇ ਪਾਸੇ ਕਰੋ ਜੇ ਤੁਸੀਂ ਬਚਣਾ ਤਾਂ।